हाँ जी, सत श्री अकाल जी सारे नु, की हाल चाल। तो अज आप चले हाँ हरियाणा पानीपत बई, क्योंकि सानू लक्की दी इंटरव्यू तो बाद काफ़ी कमेंट आए भी निशू देसवाल की इंटरव्यू लेके आओ, है ना बई। ना साड़ी गल हुई आ निशू देसवाल की, असी इंटरव्यू करने चले अज, ठीक है ना। तो सू एक बंदा बंदा दिखा दें, आ देख लो, आ देख लो की करी जाता, ठीक है। तो जिमें जिमें भी सारे राह कोई भी मूवमेंट होंगी जाऊगी असं सूँ दिखाई जावे। तो वीडियो में एंड तक जरूर देखना, लाइक शेयर सबसक्राइब जरूर कर दौ। तो निशू देसवाल की इंटरव्यू आऊगी दो ब्लॉगों तो बाद, ठीक है। आ देखो की करी जाता पानी नहीं पिया, पानी बच्चे है नहीं गा गड्डी, तो पानी पुनी है नहीं गा भाई, ठीक है। तो इंटरव्यू आऊगी तो सारे सबसक्राइब कर लो, बैल आइकन जरूर दबा लो, तो ऑल तो कर लो, क्योंकि नोटिफिकेशन आऊगी जो निशू देसवाल का अपना इंटरव्यू अपलोड किया बई जी। तो इनू तुम जानते ही सारे, ठीक है, लक्की गोल्ड स्मिथ, ठीक है, आ बंदा भी तुम जानते हैं, ठीक है। तो चाओ बई, चलो मिलते हैं, तो आप जी मूवमेंट हो रास्ते दिखाते। तो हाँ भाई मित्रों, अपन ना दो बंद के कमेंट आए थे अपने ये लक्की की वीडियो के इंटरव्यू किया जो भी बई, एक तो नूर रोपड़ का, एक आया निशू देसवाल का, ठीक है बई। तो नी अपना निशू देसवाल नाल गल हुई, कहता बई आ जाओ कोई चक्कर नहीं। तो नूर रोपड़ बई कहना भी भी मैं तो बई करता नहीं गा इंटरव्यू, ठीक है ना। बाकी चक्कर दसा की होंगे बई, उन्हें पहला तो आख्या भी कोई गल नहीं, है ना, मैं शामी दस दिना। तो उदो मुड़ के कोई चक्कर नहीं, सबसक्राइबर सबसक्राइबर देख के वो कर गया बई, सानू एडा कोई सबसक्राइबर का चक्कर चुकर है नहीं गा, ठीक है ना। तो असी तो आपका वो उल्लू सीधा हटता वा, जिधर लोड आ गई तो उधर चक दें, ठीक है ना। सबसक्राइबर मैं भी लाया सी गाइस फोन, ते ओ कहिंदा मैं इंटरव्यू को दंदा नहीं। हां एड्डी कोई गल नहीं हुंदी, वे एड्डा कोई बड़ा बड़ा स्टार नहीं भी, ठीक है ना। वी इंटरव्यू नु की सीगा, असी तां वैसे गल्लां बातें करनी सी, होर असी की करना सीगा, ठीक है ना। बाकी निशू देसवाल नु थोनू करांगे इंटरव्यू, ते होर किसे बंदे दी इंटरव्यू चाहिदी होई तां कमेंट करके जरूर दस दो। बाकी गुस्सा गिला तां ओहदे नाल कोई नहीं, ओह वी अपना भाई आ, ठीक है। वैसे मैं वैसे फोन लाया, बंदे ने मान ताने जानी रख्या, ठीक है ना। आपां दा वी थोड़े कमेंट करके दस्सिया, थोनू तुसीं कमेंट करदे सी भाई नूर उप्पल दी वीडियो चाहीदी आ, है ना। ओह असीं थोनू दस्सता भी आह गल आ भाई, ओह कहिंदा मैं करदा नहीं इंटरव्यू, ठीक है ना। ओके, ते आह हुण समान आपां खाण लगदे आ, ते आह देख लो भाई कदर वाला पै लक्की दा, लक्की दे कम ने इह। कहना भाई 20 किलोमीटर घट जाऊगा, कहना रोड का देख लो, हरियाणे दी किधर वाले पए ने, किधर जाना होना पवे, सीधे चल गए। आ देख लो भाई की आ देख भाई झोटा जड़ा, इहनू कहिंदे हरियाणा देख, ठीक है ना। आ हुण चढ़िया माड़ी सड़क ते थोड़ा साह सर छड्डी नहीं सी, इहने तां अपनी गर्द कढ़ा दी, हुण कैंचल तक आही रोड आऊगा। हां तू दस लक्की की कहना चाहुंदा इस चीज नूं बई जी, इधर दी 20 किलोमीटर घट आ, भावें अपने 2 घंटे वध लग जाण, भावें 2 घंटे वध इधर दी, कहना अपना थोड़ा जिहा नेड़े पऊगा, आप इधर नहीं चलते, कहना 20-25 किलोमीटर फर्क पे जो, ऐ नहीं पता यह रोड भी सू 2 घंटे उ बद लग जाने छेती जाते जाते बई, कदे वास्ते भी कहे ना शॉर्टकट माड़ा ही होंदा बई, कहावत भी बनी भी शॉर्टकट ना मारा, गाड़ी मूरे टोए होंदे। हाँ हूँ बेसब हाड़ा जलूस निकला वा, हूँ सू बड़ी रोड आई आ देख लो तुम, ठीक है ना। तो हूँ सू सह चाह आया, जिमें भी कोई गलबात दिखा देवे, धन्यवाद बई। लक्की का हाल तो वाला वाड़ा देख लो, लक्की का गेड़े के नाल ही बई, ये कह दें रोक लो गड्डी, यह तो राजस्थान जाता हो, मैं कहना भी बाला नहीं तो 20-25 दिन तो अपना राजस्थान लैके जाए। तो मित्रों असी सूँ दिखाता भी किधर दी आए हैं, तो हूँ सानू आ देखो डबल रेन रोड मिली है, ठीक है ना। तो डबल रेन रोड मिली है, तो करके असी थोड़ा जहाँ छेती पहुँच जाएंगे। तो इतों बाद हूँ आऊगा कैथल, कैथल तो बाद अं जावे पानीपत बई, जिमें भी हो सारी गलबात सूँ दिखाते जावे। आ देख लो दोनों बंदे बई बाथरूम करने नहीं हटते, पता नहीं इन्हें की खादा यह जहाँ, ठीक है ना। खाने भाई कर लिया हो गया, टुटिया रावां तो बाद फाइनली सानू चंगा राह मिली गया। सही रोड पे बी, उतो 84-85 किलोमीटर फिर उधर 10-15 किलोमीटर वाद पै जाना सीगा। ते गाइस 1.5 घंटे विच आपां पहुंच जांगे, क्योंकि लेट तुरे सीगे ते बाकी असीं राह थोड़े जे उज्जे च पै गए, ठीक है, घटिया जे राह। ते किसे नूं बेच ना भाया करो बई, बुद्धू बना गया सी ओह वी सानूं, ठीक है ना। हुण असीं राह च ला के मुड़े नहीं, उहनूं पिंड च लाया, आए नहीं कि सड़क ते ही ला के मुड़े आए। हां पिंड छड्ड के आए, पिंड छड्ड के आए उहनूं।
13 किलोमीटर ਤੇ ਅਸੀਂ ਆ ਚੁੱਕੇ ਬਾਈ ਇੱਥੋਂ ਲਗਭਗ 50 ਕਿਲੋਮੀਟਰ ਹੋ ਸਕਦਾ ਹੈਗਾ ਮੈਨੂੰ ਲੱਗਦਾ ਆਪਣਾ ਪਾਣੀਪਤ ਠੀਕ ਆ ਇੱਥੋਂ 50 ਕਿਲੋਮੀਟਰ ਪਾਣੀਪਤ ਆ ਅਤੇ ਲੱਕੀ ਹੋਣੀ ਦਾ ਕੰਮ ਦੇਖ ਲਓ ਬਾਈ ਹੋ ਸਾਨੂੰ ਬਾਈ ਭੁੱਖ ਬਹੁਤ ਲੱਗੀ ਆ ਮੋਮੋਜ ਖਾਣੇ ਆ ਮੋਮੋਜ ਖਾਣ ਉੱਤਰ ਗਏ ਬਾਈ ਅਤੇ ਲੈ ਕੇ ਅਸੀਂ ਕਾਫੀ ਲੇਟ ਆ ਜਿੱਦਾਂ ਕਿਉਂਕਿ ਬਾਈ 5:15 ਹੋ ਚੁੱਕੇ ਆ ਅਤੇ 5:15 ਦੇ ਨਾਲ ਨਾਲ ਮੰਨ ਕੇ ਚੱਲੋ ਵੀ ਤੁਸੀਂ ਸਾਨੂੰ ਹਜੇ ਘੰਟਾ ਡੇਢ ਘੰਟਾ ਹੋਰ ਲੱਗ ਜੂਗਾ ਨਾ ਉਹਦੇ ਕੋਲ ਪਹੁੰਚਦੇ ਪਹੁੰਚਦੇ ਦਾ ਠੀਕ ਆ ਅਤੇ ਜਿਵੇਂ ਵੀ ਹੋਇਆ ਤੁਹਾਨੂੰ ਇੰਟਰਵਿਊ ਵੀ ਦਿਖਾਵਾਂਗੇ ਅਤੇ ਇੰਟਰਵਿਊ ਦੇਖਣ ਵਾਸਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਉਂਕਿ ਇੰਟਰਵਿਊ ਕੁਝ ਕੁ ਵੀਡੀਓ ਵਾਸਤੇ ਆਊਗੀ ਵੀਡੀਓ ਬਾਅਦ ਆਊਗੀ ਜਦੋਂ ਵੀ ਵਧੀਆ ਸਬਸਕ੍ਰਾਈਬਰ ਹੋ ਗਏ ਆਪਣੇ 3,000 ਕਰਾ ਦਿਓ ਯਾਰ ਵਾਧੂਗਾ ਠੀਕ ਆ ਨਾ ਅਤੇ ਜਿਵੇਂ ਵੀ ਹੋਊਗਾ ਆਪਾਂ ਤੁਹਾਨੂੰ ਇੰਟਰਵਿਊ ਆਪਾਂ ਪੂਰੀ ਚੋਟੀ ਦੀ ਕਰਕੇ ਲਿਆਉਣੀ ਆ ਇੰਟਰਵਿਊ ਹੋਊਗੀ ਆਪਾਂ ਹੋਊਗੀ ਬਲੌਗਾਂ ਤੋਂ ਬਾਅਦ ਬਲੌਗ ਆਪਾਂ ਅਪਲੋਡ ਕਰ ਮਤਲਬ 50 ਕਿਲੋਮੀਟਰ ਹੀ ਨਹੀਂ ਸਾਡਾ ਆਉਣ ਚਾਹੁੰਦਾ ਪਤਾ ਬਾਈ ਦੁਪਹਿਰ ਤੜਕੇ ਦੇ ਤੁਰੇ ਵੇ ਆ ਤੇ ਆਥਨ ਹੋ ਗਿਆ ਹਜੇ ਤੱਕ ਨਿਸ਼ੂ ਦਾ ਪਿੰਡ ਹੀ ਨਹੀਂ ਆਇਆ ਬਾਈ ਯਾਰ ਪਤਾ ਨਹੀਂ ਕਿੱਥੇ ਦੁਖੀ ਹੋਏ ਪਿਆ ਯਾਰ ਰੋਡ ਬਾਲੇ ਆਪਣਾ ਯਾਰ ਪੰਜਾਬ ਨਾ ਬਹੁਤ ਵਧੀਆ ਇਸ ਕੰਮ ਨੂੰ ਰੋਡ ਰਾਡ ਪੱਖੋਂ ਬਾਲੇ ਮਾੜੇ ਹਾਲਾਤ ਨੇ ਹਨਾ ਰੋਡਾ ਰਾਡਾ ਦੇ ਐਂ ਨਹੀਂ ਪਤਾ ਕਦੋਂ ਇੰਟਰਲੋਕ ਜੀ ਸ਼ੁਰੂ ਹੋ ਜੇ ਕਦੋਂ ਰੋਡ ਜੇ ਆ ਜਾਣ ਠੀਕ ਆ ਤੇ ਹਜੇ ਵੀ 50-55 ਕਿਲੋਮੀਟਰ ਨਿਸ਼ੂ ਦਾ ਪਿੰਡ ਪਿਆ ਬਾਈ ਆਪਣੇ ਨੂੰ ਮੈਨੂੰ ਤਾਂ ਲੱਗਦਾ ਇੰਟਰਵਿਊ ਰਾਤ ਨੂੰ ਹੀ ਕਰਨੀ ਪੈਣੀ ਆ ਫਿਰ ਰਾਤੋਂ ਰਾਤ ਅਸੀਂ ਤੁਰਾਂਗੇ ਉੱਥੋਂ ਠੀਕ ਆ ਨਾ ਸਾਨੂੰ ਕੱਲ ਨੂੰ ਕੰਮ ਆ ਹਾਂ ਸਾਨੂੰ ਕੱਲ ਨੂੰ ਥੋੜਾ ਜਿਹਾ ਜ਼ਰੂਰੀ ਕੰਮ ਆ ਤੇ ਕੱਲ ਦਾ ਇੰਟਰਵਿਊ ਆਪਣਾ ਜਿਹੜਾ ਬਲੌਗ ਆਊਗਾ ਉਹ ਕੱਲ ਨੂੰ ਪਰਸੋਂ ਨੂੰ ਆਊਗਾ ਠੀਕ ਆ ਕੱਲ ਦਾ ਇੰਟਰਵਿਊ ਤੋਂ ਬਾਅਦ ਆਊਗਾ ਠੀਕ ਆ ਇੰਟਰਵਿਊ ਵਿਚਾਲੇ ਲਾ ਦਾਂਗੇ ਆਪਾਂ ਜਾਏ ਕਰਾਂਗੇ ਬਲੌਗ ਦੋਨੇ ਪਹਿਲਾਂ ਪਾ ਕੇ ਇੰਟਰਵਿਊ ਬਾਅਦ ਚ ਕਰ ਦਾਂਗੇ ਹਨਾ ਤੇ ਹਾਂ ਉੱਥੇ ਜਾ ਬਾਈ ਮਿੱਤਰੋ ਰੋਡ ਹੈਗੇ ਬਾਲੇ ਮੜੇ ਠੀਕ ਆ ਤੇ ਹਜੇ ਤਾਂ ਆਪਾਂ ਪਹੁੰਚੇ ਵੀ ਹੈ ਨਹੀਂ ਗਏ ਆ ਮੈਨੂੰ ਥੋੜਾ ਜਿਹਾ ਲੱਕੀ ਚੰਗਾ ਆ ਗਿਆ ਲੱਗ ਰਿਹਾ ਮੈਂ ਤੈਨੂੰ ਕਿਹਾ ਸੀ ਆ ਜਾਣਾ ਚੰਗਾ ਹੈ ਤੇ ਰੋਡ ਹੈ ਨਹੀਂ ਬਾਈ ਕਿਸੇ ਕੰਮ ਦੇ ਹਰਿਆਣਾ ਜਦੇ ਪਹੁੰਚੇ ਹੈ ਨਹੀਂ ਅਸੀਂ ਸਵੇਰ ਦੇ ਤੁਰੇ ਵੇ ਆ ਠੀਕ ਆ ਤੇ ਹੁਣ ਮੈਨੂੰ ਲੱਗਦਾ ਆਪਾਂ ਕਿੰਨੇ ਕਿਲੋਮੀਟਰ ਤੇ ਰਹਿ ਗਏ ਬਸ 6 ਰਹਿ ਗਿਆ 6 ਕਿਲੋਮੀਟਰ ਰਹਿ ਗਿਆ ਤੇ ਉਦੋਂ ਮੁੜ ਕੇ ਆਪਾਂ ਮਿਲਦੇ ਆ ਜਾ ਕੇ ਬਾਈ ਉਹਦਾ ਆਪ ਡੀਕੀ ਜਾਂਦਾ ਸਵੇਰ ਤੱਕ ਕਹਿੰਦਾ ਸਾਰੀ ਜੜੀ ਘਰੇ ਬੈਠੇ ਨੂੰ ਠੀਕ ਆ ਨਾ ਤੇ ਜਿਵੇਂ ਵੀ ਫਾਈਨਲੀ ਮਿੱਤਰੋ ਪਹੁੰਚ ਚੁੱਕੇ ਆਪਾਂ ਨਿਸ਼ੂ ਕੋਲੇ ਠੀਕ ਆ ਮਸਾਂ ਮਿਲੀ ਆ ਬਾਈ ਇੰਨੀ ਖੱਜਲ ਖੁਆਰੀ ਤੋਂ ਬਾਅਦ ਠੀਕ ਆ ਉਹਦੀ ਲੋਕੇਸ਼ਨ ਤੇ ਬਾਈ ਆਉਂਦਾ ਹੈਗਾ ਹੁਣ ਆਪਣੇ ਕੋਲੇ ਠੀਕ ਆ ਉਹ ਕਹਿੰਦਾ ਵੀ ਉੱਥੇ ਖੜ ਜਾਓ ਵੀ ਮੈਂ ਉੱਥੇ ਆ ਜਾਂਦਾ ਆਪਾਂ ਨੂੰ ਲੈ ਜਾਊਗਾ ਵੀ ਹੋਰ ਖੱਜਲ ਖੁਆਰੀ ਨਾ ਹੋਵੇ ਲੱਕੀ ਤੈਨੂੰ ਕਹਿ ਜਾ ਫੀਲ ਹੋਈ ਜਾਂਦਾ ਬਾਈ ਆ ਤੜਕੇ ਦੇ ਤੁਰੇ ਵੇ ਆ ਹੁਣ ਪਹੁੰਚੇ ਆਏ ਲੱਗਿਆ ਜਿਵੇਂ ਰਾਸਤਾ ਨੂੰ ਆ ਗਏ ਹੁਣ ਜੋਈ ਵੀ ਪੈਦਲਾਂ ਦੂਰ ਦੂਰ ਤੱਕ ਕੋਈ ਪਿੰਡ ਨਹੀਂ ਆਉਂਦਾ ਤੇ ਜਿਵੇਂ ਵੀ ਕੋਈ ਐਕਟੀਵਿਟੀ ਆ ਬਾਈ ਠੀਕ ਆ ਤੇ ਆਪਾਂ ਕਰਾਂਗੇ ਬਾਈ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਇੰਟਰਵਿਊ ਵੀ ਆਪਣੀ ਆਊਗੀ ਜਲਦੀ ਇਹਨਾਂ ਬਲੌਗਾਂ ਤੋਂ ਬਾਅਦ ਆਊਗੀ ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਲਓ ਕਿਉਂਕਿ ਜਦੋਂ ਵੀ ਆਪਾਂ ਬਲੌਗ ਆਪਣਾ ਦੂਜਾ ਇੰਟਰਵਿਊ ਅਪਲੋਡ ਯੂ ਟਰਨ ਲੈਣਾ ਬਾਈ ਵਿਕਰਮ ਯਾਰ ਕੀ ਕਰੀਏ ਨਾ ਯਾਰ ਇਹਨੂੰ ਨਿਸ਼ੂ ਨੂੰ ਬੜਾ ਕੇ ਗੱਡੀ ਦੇਖੀਗਾ ਘੁੱਕਦੀ ਇੱਥੋਂ ਡਰਾਫਟ ਮਰਾਈਏ ਇਹਦੀ ਰੋਤੀ ਘਮਾ ਲੈਂਦੇ ਉੱਥੇ ਕਿਲਕੀ ਮਾਰ ਕੇ ਚੱਲ ਲਓ ਜੀ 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 ਨਹੀਂ ਯਾਰ ਸਵਾਦ ਸੀ ਨਾ ਜਿਹੜਾ ਉਹ ਨਹੀਂ ਨਹੀਂ ਤਾਂ ਦੇ ਰਹਾ ਤੈਨੂੰ ਮੈਂ ਸਕਿਆ ਪ੍ਰਸ਼ਾਦੇ ਪਾਣੀ ਹਾਂ ਓਕੇ ਰਿਪੋਰਟ ਆ ਬਾਈ ਬੜਾ ਵਧੀਆ ਲੱਗਾ ਬਾਈ ਨੂੰ ਮਿਲ ਕੇ ਹਾਂ ਪੰਜਾਬ ਕੇ ਵਿੱਚ ਹਾਂ ਹਾਂ ਸੋਭਾ ਮਿੱਤਰੋ ਰੋਟੀ ਪਾਣੀ ਛਕੇ ਆ ਬਾਈ ਗੁੜ ਠੀਕ ਆ ਤੇ ਲੱਕੀ ਕਿਵੇਂ ਸੀ ਫਿਰ ਰੋਟੀ ਪਾਣੀ ਸਾਰਾ ਪੂਰਾ ਘੈਂਟ ਸੀਗਾ ਇਹ ਤਾਂ ਸਾਡਾ ਖਿਚੜੀ ਵਾਲਾ ਬੰਦਾ ਹੀ ਆ ਮੈਂ ਤਾਂ ਬਾਈ ਕੋਈ ਤਾਂ ਮੈਂ ਤਾਂ ਪ੍ਰੋਬਲਮ ਆ ਗਈ ਹੋਈ ਸੀਗਾ ਨਾ ਤੇ ਸਭ ਕੁਝ ਓਕੇ ਸੀ ਸੈੱਟ ਜਮਾ ਰੋਟੀ ਪਾਣੀ ਖਾ ਕੇ ਹੁਣ ਆਪਾਂ ਇੰਟਰਵਿਊ ਸਟਾਰਟ ਕਰਦੇ ਬਾਈ ਆ ਗਿਆ ਦੇ ਬਿਠਾ ਲੈ ਯਾਰ ਮਨੇ ਵੀ ਬਾਜੂ ਬਾਜੂ ਫਿਰ ਆਪਾਂ ਬਾਈ ਕਰੀਏ ਸਟਾਰਟ ਆ ਬਾ ਠੀਕ ਆ ਤਾਂ ਗੱਡੀ ਵਿੱਚ ਤਾਂ ਯੈਲੋ ਕਲਰ ਦੀ ਲਾਈਟ ਆਤੀ ਯਾਰ ਆਪਣੀ ਵੀ ਕੌਣ ਸੀ ਕਲਰ ਦੀ ਹੈ ਵਾਈਟ ਹੈ ਕਿ ਯੈਲੋ ਹੈ ਯੈਲੋ ਹੀ ਆ ਯੈਲੋ ਹੈ ਨਾ ਯੈਲੋ ਵੀ ਪ੍ਰੋਬਲਮ ਹੁੰਦੀ ਹੈ ਯੈਲੋ ਵੀ ਕੰਡੀ ਅੱਛੀ ਨਹੀਂ ਆ ਇੱਥੇ ਆਉਂਦੀ ਨਹੀਂ ਕਮਾਲ ਦੀ ਵਧੀਆ ਇੱਥੇ ਤਾਂ ਨਹੀਂ ਸੈੱਟ ਹੋਣਾ ਸੈੱਟ ਨਹੀਂ ਹੋਣਾ ਥੋੜੀ ਬਾਈ ਇੱਥੇ ਮੂਰੇ ਟਰੈਕਟਰ ਦੇ ਮੂਰੇ ਸੋਨੀ ਸ਼ੂ ਬਾਈ ਦਾ ਟਰੈਕਟਰ ਬਾਈ ਆ ਖੜਾ ਛੋਟੀ ਵੀ ਫਿੱਡੀ ਟੋਚ ਨਕਿਆ ਹੈਗਾ ਇਹਦੇ ਪਿੱਛੇ ਲੈ ਕੇ ਉੱਤੇ ਲਿਖਿਆ ਵਾ ਪੂਰੀ 30 ਸੈਕਿੰਡ ਠੀਕ ਆ ਨਿਸ਼ੂ ਬਾਈ ਦਾ ਟਰੈਕਟਰ ਬਾਈ ਹੁਣ ਆ ਖੜੇ ਨੇ ਅਜੇ ਫਲੈਸ਼ ਲਾਈਟ ਥੋੜਾ ਆ ਆਉਂਦਾ ਥੋੜਾ ਦਿੱਕਤ ਹੁਣ ਦੇਖ ਲਓ ਤੁਸੀਂ ਸਾਰੇ ਠੀਕ ਆ ਤੇ ਹੁਣ ਆਪਾਂ ਇੰਟਰਵਿਊ ਸਟਾਰਟ ਕਰਨ ਲੱਗੇ ਬਾਈ ਲੋਕੇਸ਼ਨ ਦੇਖੀ ਆ ਬਾਈ ਹੁਣੀ ਵੀ ਕਿੱਥੇ ਸਹੀ ਰਹੂਗੀ ਲੋਕੇਸ਼ਨ ਕੋਈ ਕਹਿੰਦਾ ਉਹ ਨਹੀਂ ਲੱਗੀ ਜੀ ਗੱਡੀ ਘਮਾ ਕੇ ਉਧਰੋਂ ਐ ਨੂੰ ਲੱਗ ਦੇ ਪੀਲੀ ਲਾਈਟ ਸਹੀ ਨਹੀਂ ਮੈਂ ਰਹਿਣੀ ਪੀਲੀ ਲਾਈਟ ਹਾਂ ਬਰੇ ਜਾਣਾ ਬਾਈ ਲਾਈਟ ਥੋੜੀ ਜਿਹੀ ਵਾਈਟ ਰਹੇ ਤਾਂ ਬਾਲੀ ਵਧੀਆ ਰਹੇਗੀ
ਬਾਈ ਨੀਸ਼ੂ ਤੇ ਬਾਈ ਕਿਵੇਂ ਲੱਗਿਆ ਇੰਟਰਵਿਊ ਕਰਕੇ ਡਬਲ ਟਿਕ ਡਬਲ ਟਿਕ ਬਾਈ ਇੰਟਰਵਿਊ ਹੋ ਗਈ ਨਿਬੜ ਗਈ ਤੇ ਆਹ ਖੜਾ ਆਪਣਾ ਹੈਪੀ ਤੁਸੀਂ ਤਾਂ ਸਾਰਿਆਂ ਨੂੰ ਜਾਣਦੇ ਆ ਤੇ ਬਾਈ ਦੀ ਟੀਮ ਹੈਪੀ ਵੇਖ ਲਓ ਹੈਪੀ ਆ ਲੱਕੀ ਸੌਰੀ ਲੱਕੀ ਲੱਕੀ ਠੀਕ ਆ ਦਿਮਾਗ ਉੱਤੇ ਕੋਈ ਗੱਲ ਆ ਤੇ ਆ ਬਾਈ ਦੀ ਟੀਮ ਸੋਨੂੰ ਦੀ ਇੰਟਰਵਿਊ ਹੋਣ ਜਾ ਰਹੀ ਆ ਹਾਂ ਬਾਈ ਸੋਨੂੰ ਦੀ ਇੰਟਰਵਿਊ ਵੀ ਇਹ ਇੰਟਰਵਿਊ ਗਾਇਸ ਸਭ ਤੋਂ ਵੱਧ ਸ਼ੇਅਰ ਕਰ ਲਈ ਹਾਂ ਸੋਨੂੰ ਬਾਈ ਦੀ ਵੀ ਇੰਟਰਵਿਊ ਆ ਰਹੀ ਆ ਆਪਣੇ ਚੈਨਲ ਤੇ ਇਹ ਇਹ ਬਾਲਾ ਸਿਰਾ ਹੋਊਗਾ ਕਰ ਹਾਂ ਠੀਕ ਆ ਤੇ ਪੂਰੀ ਵਧੀਆ ਬਾਈ ਧਮਾਕੇਦਾਰ ਇੰਟਰਵਿਊ ਆਊਗੀ ਆਊਗੀ ਇਹ ਬਲੌਗਾਂ ਤੋਂ ਬਾਅਦ ਦੇ ਵਿੱਚ ਤੇ ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਸੀਂ ਇੰਟਰਵਿਊ ਦੇ ਲਓ ਬਾਈ ਕੱਲੀ ਕੱਲੀ ਚੀਜ਼ ਫਰੋੜਤੀ ਆਪਾਂ ਬਾਈ ਦੀ ਨਿਸ਼ੂ ਦੀ ਠੀਕ ਆ ਕਿਸੇ ਨੇ ਵੀ ਇਹ ਜਿਹੀ ਇੰਟਰਵਿਊ ਨਹੀਂ ਕੀਤੀ ਹੋਣੀ ਠੀਕ ਆ ਨਾ ਕੱਲੀ ਕੱਲੀ ਚੀਜ਼ ਬਾਈ ਦੀ ਫਰੋੜਤੀ ਆਪਾਂ ਇਹ ਜਿਹੀ ਇੰਟਰਵਿਊ ਨਹੀਂ ਹੋਈ ਹੋਣੀ ਹੋਈ ਠੀਕ ਹੈ ਨਾ ਤੇ ਮਿਲਦੇ ਹਾਂ ਤੁਹਾਨੂੰ ਜਿਹੜੇ ਵੀ ਹੁੰਦਾ ਬੋਲੂਗਾ ਤੇ ਬਲੌਗ ਆਪਾਂ ਅਪਲੋਡ ਕਰ ਦੇਵਾਂਗੇ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਆ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੈਨੂੰ ਚੈਲੰਜ ਆ ਠੀਕ ਆ ਮੇਰਾ ਚੈਲੰਜ ਆ ਬਾਈ ਇਹ ਕਹਿੰਦਾ 735 ਹੈ ਮੇਰੇ ਕੋਲੇ ਸੁਣਨ ਲਈ ਕਾ ਸਾਰਿਆਂ ਨੂੰ ਚੈਲੰਜ ਆ ਜਿੰਨੇ ਵੀ ਟੋਚਰ ਇੱਥੇ ਪਾਣੀ ਪਾਤਾ ਜੋਰ ਕਿਆ ਪਾਣੀ ਪਾਤਾ ਟੋਚਰ ਪਾਓ ਜਿੰਨੇ ਵੀ ਪਾਓ ਠੀਕ ਆ ਪੂਰਾ ਚੈਲੰਜ ਆ ਬਰਾਬਰ ਵੇਟ ਤੇ ਬਰਾਬਰ ਵੇਟ ਤੇ ਚੈਲੰਜ ਬਾਈ ਦਈ ਜਾਂਦਾ ਕਹਿੰਦਾ ਬਰਾਬਰ ਵੇਟ ਤੇ ਕਹਦੇ ਵਿੱਚ ਮੈਂਸ਼ਨ ਕਰ ਦੇ 735 ਹੈ ਹਨਾ ਖਾਲੀ ਪੈਂਤੀ ਕੱਲਾ ਵੇਖ ਲੈ ਵੇਖ ਲੈ ਹੁਣ ਤੇ ਜਵਾ ਖੁੱਲਾ ਚੈਲੰਜ ਹੋ ਗਿਆ थैंक यू बहुत बहुत ठीक है ते सोनू भाई थैंक यू बहुत बहुत ठीक है भाई थैंक यू सोनू का डबल थैंक यू हां सोनू भाई का डबल थैंक यू ठीक है भाई ओके थैंक यू ठीक है भाई थैंक यू ते ओके भाई मिलते हैं सोनू फिर नेक्स्ट व्लॉग दे विच सत श्री अकाल सारे हां जी भाई जी फाइनली असि पहुंच चुके हैं पिंड दे नेड़े ठीक है ना ते आज दा व्लॉग करदे हैं इत्थों बंद ते सोनू इक चीज दिखा देने असि खड़े हैं फाटक ਜਾਂਦੀ ਹੈ ਟ੍ਰੇਨ ਇੱਕ ਇੱਧਰ ਨੂੰ ਲੰਘ ਗਈ ਬਾਈ ਠੀਕ ਹੈ ਇੱਕ ਉਹ ਲੰਘ ਗਈ ਅਤੇ ਹੁਣ ਫਾੜ ਕੇ ਚੱਕੇ ਜਾਣਗੇ ਸਾਡਾ ਬੰਦਾ ਕਿਆ ਬਾਥਰੂਮ ਕਰਨਾ ਅਤੇ ਜਿਹੜੇ ਵੀ ਬੰਦੇ ਨੂੰ ਬਲੌਗ ਵਧੀਆ ਲੱਗਿਆ ਨਿਸ਼ੂ ਦਾ ਇਸ ਵਾਲਾ ਦਾ ਸੁਭਾਅ ਵਧੀਆ ਲੱਗਿਆ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ ਮਿਲਦੇ ਸਾਨੂੰ ਅਗਲੇ ਬਲੌਗ ਦੇ ਵਿੱਚ ਕੱਲ੍ਹ ਦਾ ਬਲੌਗ ਆਪਾਂ ਕੱਲ੍ਹ ਨੂੰ ਕੰਟੀਨਿਊ ਕਰਾਂਗੇ ਇਹ ਡੇ 1 ਦਾ ਬਲੌਗ ਸੀ ਆਪਣਾ ਠੀਕ ਹੈ ਅਤੇ ਇੰਟਰਵਿਊ ਆਪਣੀ ਆਊਗੀ ਨਿਸ਼ੂ ਦੇਸਵਾਲ ਨਾਲ ਠੀਕ ਹੈ ਨਾ ਆਹ ਦੇਖ ਲਓ ਸੁੱਤਾ ਪਿਆ ਲੱਕੀ ਲੈ ਸਾਰੇ ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ ਬੈਲ ਆਈਕਨ ਵੀ ਦਬਾ ਲਿਓ ਕਿਉਂਕਿ ਫਿਰ ਤੁਹਾਨੂੰ ਨਿਸ਼ੂ ਦੇਸਵਾਲ ਦੀ ਇੰਟਰਵਿਊ ਨਾਲ ਆਪਣੀ ਮਿਲ ਜੂਗੀ ਮਿਲਦਾ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ